जुगनी मेरी छोरी है, तू उसकी चिंता करनी बंद कर दे। ਉਹਨੇ ਤਾਂ ਆਪਣਾ ਟੈਚੀ ਤਿਆਰ ਵੀ ਕਰ ਲਿਆ ਹੋਣਾ। ਉਹ ਤੋਂ ਜ਼ਿਆਦਾ ਤਾਂ ਮੈਨੂੰ ਤੇਰੀ ਚਿੰਤਾ ਲੱਗ ਰਹੀ ਹੈ। ਦੇਖ ਮੇਰੀ ਗੱਲ ਸੁਣ, ਮੈਂ ਸਾਰਾ ਸਮਝਦਾ। ਤੂੰ ਮੈਨੂੰ ਸ਼ਾਮ ਨੂੰ ਇਸ ਕਰਕੇ ਜਲਦੀ ਬੁਲਾ ਰਹੀ ਸੀ ਨਾ ਕਿ ਉਹਦਾ ਟੈਚੀ ਬੰਦ ਕਰਦਾ ਹੈ। ਮੈਨੂੰ ਪਤਾ ਹੈ ਤੂੰ ਉਹਦੇ ਟੈਚੀ 'ਚ ਸਮਾਨ ਹੀ ਇੰਨਾ ਪਾ ਦੇਣਾ ਹੈ। ਮੈਂ ਸਭ ਸਮਝੂ ਹੂੰ, ਮਾਂ ਕਾ ਦਿਲ ਸੇ। ਪਰ ਮੈਂ ਤੈਨੂੰ ਰੋਕੂੰਗਾ ਨਹੀਂ। ਪਰ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲੈ, ਜਾਣਾ ਤਾਂ ਉਹਨੂੰ ਪੈਣਾ ਹੀ ਹੈ, ਕਿਉਂਕਿ ਜ਼ਿੰਦਗੀ ਬਦਲਾਵ ਦਾ ਨਿਯਮ ਹੈ। ਦੇਖ, ਸਾਡੀ ਸ਼ੋਰੀ ਹੁਣ ਛੋਟੀ ਨਹੀਂ ਰਹੀ, ਵੱਡੀ ਹੋ ਗਈ ਹੈ, ਸਿਆਣੀ ਹੋ ਗਈ ਹੈ। ਤੇ ਥੋੜੇ ਸਮੇਂ ਬਾਅਦ ਉਹਦਾ ਵਿਆਹ ਹੋਗਾ, ਫਿਰ ਵੀ ਤਾਂ ਉਸਕੋ ਜਾਣਾ ਪੈਣਾ ਹੈ। ਮੇਰੀ ਸੁਣ ਗੱਲ, ਮੈਂ ਹੈ ਨਾ, ਤੂੰ ਚਿੰਤਾ ਕਰਨੀ ਬੰਦ ਕਰ ਦੇ। ਮੈਂ ਆਟੋ ਚਲਾ ਕੇ ਇੰਨੇ ਪੈਸੇ ਕਮਾਵਾਂਗਾ ਕਿ ਆਪਣੀ ਛੋਰੀਆਂ ਦੀ ਸਾਰੀਆਂ ਕਮੀਆਂ ਦੂਰ ਕਰ ਦਾਂਗਾ। ਜਾ ਮੇਰਾ ਟਿਫਨ ਲੈ ਕੇ ਆ, ਕਿਤੇ ਮੈਂ ਸਾਰਾ ਦਿਨ ਭੁੱਖੇ ਨਾ ਰਹਿ ਜਾਵਾਂ।